ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਪੰਨੂ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਝਾਤ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਦੇ ਉੱਪਰ। ਕਿਊਬੈਕ ਦੇ ਵਿੱਚ ਬਣ ਰਹੇ ਇਟਲੀ ਵਰਗੇ ਹਾਲਾਤ, ਲੈਣਾ ਪਵੇਗਾ ਡਾਕਟਰਾਂ ਨੂੰ ਸਖਤ ਫੈਸਲਾ। ਟਰੂਡੋ ਨੇ ਘੇਰਿਆ ਟਰਾਂਸਪੋਰਟ ਮੰਤਰੀ ਤੇ ਟਿੱਪਣੀਆਂ ਕਰਨ ਵਾਲਾ, ਨਾਲ ਹੀ ਟਰੂਡੋ ਨੇ ਦਿੱਤੀ ਕਰੋਨਾ ਟੀਕੇ ਦੇ ਬਾਰੇ ਵਿੱਚ ਜਾਣਕਾਰੀ। ਬ੍ਰਿਟਿਸ਼ ਕੋਲੰਬੀਆ ਦੇ ਡਰਾਈਵਰਾਂ ਦੇ ਲਈ ਖੁਸ਼ਖਬਰੀ, ਘਟ ਜਾਵੇਗੀ ਇੰਸ਼ੋਰੈਂਸ ਫੀਸ। ਕਿਊਬੈਕ ਦੇ $9 ਨੂੰ ਲੱਗੇਗਾ ਜੁਰਮਾਨਾ, ਕਰੋਨਾ ਨਿਯਮਾਂ ਦਾ ਉਲੰਘਣ ਕਰਨ ਦਾ ਹੈ ਦੋਸ਼। ਕੈਨੇਡਾ ਦੇ ਵਿੱਚ ਟੀਕੇ ਦੀ ਸਪਲਾਈ ਹੋਈ ਸਲੋ, ਕੰਪਨੀ ਨੇ ਦੱਸਿਆ ਕਾਰਨ। ਕੈਨੇਡਾ ਦੇ ਵਿੱਚ 10 ਦਿਨਾਂ ਅੰਦਰ ਜਾ ਸਕਦੀਆਂ ਨੇ 2000 ਜਾਨਾਂ, ਕਰੋਨਾ ਬਾਰੇ ਪਬਲਿਕ ਹੈਲਥ ਨੇ ਜਤਾਈ ਚਿੰਤਾ। ਕਿਊਬੈਕ ਦੇ ਹਸਪਤਾਲਾਂ ਦੇ ਵਿੱਚ ਇਟਲੀ ਵਰਗੇ ਹਾਲਾਤ ਨਾ ਬਣ ਜਾਣ, ਇਸ ਦੇ ਉੱਪਰ ਚਿੰਤਾ ਪ੍ਰਗਟ ਕੀਤੀ ਗਈ ਹੈ। ਹਾਲ ਹੀ ਦੇ ਵਿੱਚ ਖਬਰ ਸਾਹਮਣੇ ਆਈ ਸੀ, ਜੋ ਹਾਲਾਤ ਹਸਪਤਾਲਾਂ ਦੇ ਵਿੱਚ ਬਣੇ ਹੋਏ ਨੇ, ਅਜਿਹੇ ਦੇ ਵਿੱਚ ਡਾਕਟਰਾਂ ਨੂੰ ਸਖਤ ਕਦਮ ਚੁੱਕਣਾ ਪੈ ਸਕਦਾ ਹੈ, ਜਾਣੀ ਕਿ ਉਹਨਾਂ ਨੂੰ ਚੋਣ ਕਰਨੀ ਪੈ ਸਕਦੀ ਹੈ ਕਿ ਕਿਹਨਾਂ ਮਰੀਜ਼ਾਂ ਨੂੰ ਪਹਿਲ ਦੇ ਆਧਾਰ ਦੇ ਉੱਪਰ ਕੇਅਰ ਮੁਹੱਈਆ ਕਰਵਾਉਣੀ ਹੈ ਤੇ ਕਿਹਨਾਂ ਨੂੰ ਬੈੱਡ ਤੋਂ ਹਟਾਉਣਾ ਹੈ। ਅਜਿਹੇ ਦੇ ਵਿੱਚ ਓਨਟਾਰੀਓ ਤੇ ਕਿਊਬੈਕ ਦੇ ਹਸਪਤਾਲਾਂ ਦੇ ਵਿੱਚ ਇੱਕ ਡਰਾਈ ਰਨ ਕੀਤਾ ਗਿਆ। ਅਧਿਕਾਰੀਆਂ ਨੇ ਇਹ ਸਪਸ਼ਟ ਕੀਤਾ ਹੈ ਕਿ ਉਹ ਨਹੀਂ ਚਾਹੁੰਦੇ ਕਿ ਇਸ ਤਰ੍ਹਾਂ ਦੀ ਉਹਨਾਂ ਦੇ ਸਾਹਮਣੇ ਕੋਈ ਵੀ ਸਥਿਤੀ ਆਵੇ, ਪਰ ਜੇਕਰ ਉਹਨਾਂ ਨੂੰ ਮਜਬੂਰੀ ਦੇ ਵਿੱਚ ਕਦਮ ਚੁੱਕਣਾ ਪਿਆ ਤਾਂ ਫਿਰ ਉਹਨਾਂ ਨੂੰ ਮਜਬੂਰੀ ਵਸ ਇਸ ਨੂੰ ਕਰਨਾ ਪਵੇਗਾ। ਹਾਲ ਹੀ ਦੇ ਵਿੱਚ ਇਹ ਖਬਰ ਸਾਹਮਣੇ ਆਈ ਸੀ ਕਿ ਜੋ ਹਾਲਾਤ ਕਿਊਬੈਕ ਦੇ ਹਸਪਤਾਲਾਂ ਦੇ ਵਿੱਚ ਬਣੇ ਹੋਏ ਹਨ, ਉਹ ਦਿਨ ਦੂਰ ਨਹੀਂ ਜਦੋਂ ਡਾਕਟਰਾਂ ਨੂੰ ਮਰੀਜ਼ਾਂ ਦੀ ਚੋਣ ਕਰਨੀ ਪਵੇਗੀ ਕਿ ਕਿਸ ਨੂੰ ICU ਦੇ ਵਿੱਚ ਪਹਿਲ ਦੇ ਆਧਾਰ ਦੇ ਉੱਪਰ ਕੇਅਰ ਦੇਣੀ ਹੈ ਤੇ ਕਿਸ ਨੂੰ ਨਹੀਂ। ਪਰ ਇਹ ਖਬਰ ਹੁਣ ਸੱਚ ਹੁੰਦੀ ਜਾਪ ਰਹੀ ਹੈ। ਡਾਕਟਰਾਂ ਵੱਲੋਂ ਕਦੇ ਇਸ ਦੀ ਉਮੀਦ ਨਹੀਂ ਕੀਤੀ ਗਈ ਸੀ ਕਿ ਉਹਨਾਂ ਨੂੰ ਅਜਿਹਾ ਕਰਨਾ ਪਵੇਗਾ, ਪਰ ਹੁਣ ਚੁਆਇਸ ਕਰਨ ਵਾਸਤੇ ਕਿਊਬੈਕ ਅਤੇ ਓਨਟਾਰੀਓ ਦੇ ਹਸਪਤਾਲਾਂ ਦੇ ਵਿੱਚ ਤਿਆਰੀ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਇਸ ਵਾਸਤੇ ਡਰਾਈ ਰਨ ਕੀਤਾ ਗਿਆ। ਇਸ ਮੌਕੇ ਡਾਕਟਰ ਪੀਟਰ ਗੋਲਡਬਰਗ ਨੇ ਕਿਹਾ ਕਿ ਇਹ ਕਦਮ ਸਾਰਿਆਂ ਵਾਸਤੇ ਕੰਟਰਰੀ ਹੈ। ਕਿਊਬੈਕ ਦੇ ਵਿੱਚ ICU ਬੈੱਡਸ ਪੂਰੀ ਤਰ੍ਹਾਂ ਭਰ ਚੁੱਕੇ ਹਨ। ਹਾਲਾਂਕਿ ਡਾਕਟਰ ਉਮੀਦ ਕਰ ਰਹੇ ਹਨ ਕਿ ਅਜਿਹਾ ਉਹਨਾਂ ਨੂੰ ਨਾ ਹੀ ਕਰਨਾ ਪਵੇ। ਇਹਨਾਂ ਦੋਵਾਂ ਪ੍ਰੋਵਿੰਸਸ ਦਾ ਫਿਲਹਾਲ ਟੀਚਾ ਇਹੀ ਹੈ ਕਿ ਓਨਟਾਰੀਓ ਅਤੇ ਕਿਊਬੈਕ ਦੇ ਵਿੱਚ ਇਟਲੀ ਵਰਗੇ ਹਾਲਾਤ ਨਾ ਬਣਨ ਦਿੱਤੇ ਜਾਣ, ਪਰ ਜੇਕਰ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਵੱਧ ਜਾਂਦੀ ਹੈ ਤਾਂ ਇਸ ਨੂੰ ਟਾਲਣਾ ਔਖਾ ਹੋ ਜਾਵੇਗਾ। ਇਸ ਮੌਕੇ ਤੇ ਇਹ ਗੱਲ ਸਪਸ਼ਟ ਕੀਤੀ ਗਈ ਹੈ ਕਿ ਹਸਪਤਾਲਾਂ ਵੱਲੋਂ ਮਰੀਜ਼ਾਂ ਨੂੰ ਮਾਰਿਆ ਨਹੀਂ ਜਾਵੇਗਾ, ਬਲਕਿ ਇਹ ਫੈਸਲਾ ਲਿਆ ਜਾਵੇਗਾ ਕਿ ਕੇਅਰ ਕਿਸ ਨੂੰ ਦੇਣੀ ਹੈ ਤੇ ਕਿਸ ਨੂੰ ਇਸ ਬੈੱਡ ਤੋਂ ਉਤਾਰਨਾ ਹੈ। ਮਰੀਜ਼ਾਂ ਨੂੰ ਹਸਪਤਾਲ ਨਹੀਂ ਮਾਰੇਗਾ, ਬਲਕਿ ਮੌਤ ਦਾ ਕਾਰਨ ਵਾਇਰਸ ਹੋਵੇਗਾ। ਇਸ ਗੱਲ ਨੂੰ ਸਪਸ਼ਟ ਕੀਤਾ ਗਿਆ ਹੈ ਹਸਪਤਾਲ ਦੇ ਸਟਾਫ ਵੱਲੋਂ ਤੇ ਅਧਿਕਾਰੀਆਂ ਵੱਲੋਂ। ਦੱਸ ਦਈਏ ਕਿ ਓਨਟਾਰੀਓ ਅਤੇ ਕਿਊਬੈਕ ਦੇ ਵਿੱਚ ਲਗਾਤਾਰ ਮਰੀਜ਼ਾਂ ਦੀ ਗਿਣਤੀ ਵੀ ਵਧਦੀ ਜਾ ਰਹੀ ਹੈ। ਉਧਰ ਹਸਪਤਾਲਾਂ ਦੇ ਬੈੱਡ ਵੀ ਭਰਦੇ ਹੀ ਜਾ ਰਹੇ ਹਨ। ਅਜਿਹੇ ਦੇ ਵਿੱਚ ਦੋਹਾਂ ਪ੍ਰੋਵਿੰਸਸ ਦੇ ਵਿੱਚ ਸਖਤ ਕਦਮ ਜ਼ਰੂਰ ਚੁੱਕੇ ਗਏ ਨੇ ਤਾਂ ਕਿ ਹਾਲਾਤਾਂ ਨੂੰ ਮੁੜ ਤੋਂ ਕਾਬੂ ਦੇ ਵਿੱਚ ਕਰ ਲਿਆ ਜਾਵੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਕੋਵਿਡ-19 ਦੀ ਸਥਿਤੀ ਦੇ ਨਾਲ ਜਾਣੂ ਕਰਵਾਇਆ ਗਿਆ। ਨਾਲ ਦੀ ਨਾਲ ਉਹਨਾਂ ਵੱਲੋਂ ਵੈਕਸੀਨ ਦੇ ਬਾਰੇ ਵਿੱਚ ਅਪਡੇਟ ਵੀ ਦਿੱਤੀ ਗਈ ਹੈ। ਨਾਲ ਹੀ ਦੱਸ ਦਈਏ ਕਿ ਜਿਸ ਵੱਲੋਂ ਟਰਾਂਸਪੋਰਟ ਮੰਤਰੀ ਦੇ ਉੱਪਰ ਟਿੱਪਣੀਆਂ ਕੀਤੀਆਂ ਗਈਆਂ, ਉਸ ਦੇ ਉੱਪਰ ਵੀ ਜਵਾਬ ਦਿੱਤਾ ਗਿਆ ਹੈ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ। ਬਲਾਕ ਕਿਊਬੈਕਵਾ ਲੀਡਰ ਬਲੈਂਚਟ ਵੱਲੋਂ ਜੋ ਟਿੱਪਣੀਆਂ ਨਵੇਂ ਟਰਾਂਸਪੋਰਟ ਮੰਤਰੀ ਦੇ ਉੱਪਰ ਕੀਤੀਆਂ ਗਈਆਂ, ਉਸ ਦਾ ਜਵਾਬ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਬਲੈਂਚਟ ਖਤਰਨਾਕ ਖੇਡਾਂ ਖੇਡ ਕੇ ਨਫ਼ਰਤ ਅਤੇ ਇੰਟੋਲਰੈਂਸ ਫੈਲਾ ਰਿਹਾ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਨਾਲ ਹੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਕੋਵਿਡ-19 ਅਪਡੇਟ ਸਾਂਝੀ ਕੀਤੀ ਗਈ, ਜਿੱਥੇ ਉਹਨਾਂ ਨੇ ਵੈਕਸੀਨੇਸ਼ਨ ਰੋਲ ਆਊਟ ਪਲਾਨ ਵੀ ਸਾਂਝੇ ਕੀਤੇ ਹਨ। ਇਸ ਮੌਕੇ ਉੱਪਰ ਕਿਹਨਾਂ ਗੱਲਾਂ ਦੀ ਸਾਂਝ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪਾਈ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। I was absolutely floored to see a federal party leader use insinuations and carefully coded questions, particularly this week when we just lived through last week, what happens when leaders don't take care of the words they do and play these dangerous games around intolerance and hate. And of course, stand there innocently and say, oh, I was just asking questions. That's ridiculous. That kind of political pandering to the worst elements and to fears and anxieties has no place in Canada, and all of us need to stand up strongly to push back against that anywhere it happens in this country. To update you on all on three key elements of our fight against COVID-19: modelling, testing, and vaccines. Let me start with modelling.
This morning, Dr. Tam and Dr. New presented new models that show the potential spread of the virus over the next few weeks. The reality is that right now, hospitalizations are still on the rise in many provinces. While vaccine doses are being delivered every week, we need to keep reducing in-person contacts. For the moment, that's the only way to get these numbers down. Since yesterday, Ontario is now under a stay-at-home order. This is the kind of tough but necessary decision that provincial governments are having to make. I spoke with Premier Ford directly on Wednesday, and I told him, as always, the federal government is here to help. We talked about rapid testing and the role that could play in keeping these numbers down. We also, of course, let him know that federal help is available wherever needed, including and especially for long-term care homes. The outbreaks happening in long-term care homes in Ontario and across the country are not only incredibly concerning, they're also tragic. Our parents and grandparents built this country. They raised us, and they deserve so much better. And it is vital that we continue to get vaccines to vulnerable people as quickly as we can. And that's exactly what we're focused on. But remember, no one is invincible. Even if you're young and healthy, this virus can be dangerous. That's why we all have to keep doing our part. We're also constantly monitoring variants of COVID-19 with governments across the country, including the concerning Brazil variant. We're doing whatever it takes to protect Canadians, including looking at banning certain flights if necessary. Decisions must be based on public health guidance, and as always, our ministers are actively leaning in on this and talking to experts to reach a determination without delay. We will continue to keep Canadians informed of any new decisions we take. ਬ੍ਰਿਟਿਸ਼ ਕੋਲੰਬੀਆ ਦੇ ਡਰਾਈਵਰਸ ਵਾਸਤੇ ਇੱਕ ਚੰਗੀ ਖਬਰ ਸਾਹਮਣੇ ਆਈ ਹੈ। ਹੁਣ ਇਹਨਾਂ ਡਰਾਈਵਰਸ ਨੂੰ ਘੱਟ ਇੰਸ਼ੋਰੈਂਸ ਫੀਸ ਦੇਣੀ ਪਵੇਗੀ। ਦਰਅਸਲ ਇਸ ਪ੍ਰਪੋਜ਼ਲ ਨੂੰ ਜੋ ਕਿ ਐਨਡੀਪੀ ਵੱਲੋਂ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਗਿਆ ਸੀ ਉਸ ਨੂੰ ਮਨਜ਼ੂਰ ਕਰ ਲਿਆ ਗਿਆ ਤੇ ਮਈ ਤੋਂ ਇਸ ਨੂੰ ਲਾਗੂ ਕੀਤਾ ਜਾਵੇਗਾ। ਖਬਰ ਬ੍ਰਿਟਿਸ਼ ਕੋਲੰਬੀਆ ਦੇ ਡਰਾਈਵਰਸ ਦੇ ਲਈ ਸਾਹਮਣੇ ਆਈ ਹੈ। ਹੁਣ ਬ੍ਰਿਟਿਸ਼ ਕੋਲੰਬੀਆ ਦੇ ਡਰਾਈਵਰਸ ਦੀ ਇੰਸ਼ੋਰੈਂਸ ਘੱਟ ਜਾਵੇਗੀ। ਦੱਸ ਦਈਏ ਕਿ ਚੋਣਾਂ ਤੋਂ ਪਹਿਲਾਂ ਐਨਡੀਪੀ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਸੀ। ਬ੍ਰਿਟਿਸ਼ ਕੋਲੰਬੀਆ ਦੇ ਡਰਾਈਵਰਸ ਘੱਟ ਇੰਸ਼ੋਰੈਂਸ ਪ੍ਰੀਮੀਅਮ ਪੇ ਕਰਨ ਦੇ ਵੱਲ ਇੱਕ ਕਦਮ ਹੋਰ ਵਧ ਗਏ ਹਨ। ਇੱਥੋਂ ਦੀ ਬੇਸਿਕ ਇੰਸ਼ੋਰੈਂਸ ਰੇਟ ਦੇ ਵਿੱਚ 15% ਦੀ ਕਟੌਤੀ ਦੀ ਮੰਗ ਨੂੰ ਪ੍ਰੋਵਿੰਸ਼ੀਅਲ ਦੇ ਯੂਟਿਲਿਟੀ ਰੈਗੂਲੇਟਰਸ ਨੇ ਮਨਜ਼ੂਰ ਕਰ ਲਿਆ ਹੈ। ਮਈ 1 ਤੋਂ ਇੰਟਰਿਮ ਰੇਟ ਲਾਗੂ ਹੋ ਜਾਣਗੇ। ਬ੍ਰਿਟਿਸ਼ ਕੋਲੰਬੀਆ ਦੇ ਸੋਲੀਸਾਈਟਰ ਜਨਰਲ ਨੇ ਕਿਹਾ ਹੈ ਕਿ 40 ਸਾਲਾਂ ਦੇ ਵਿੱਚ ਇਹ ਸਭ ਤੋਂ ਵੱਡਾ ਡ੍ਰੌਪ ਹੈ। ਇਹ ਕਦਮ ਬ੍ਰਿਟਿਸ਼ ਕੋਲੰਬੀਆ ਵੱਲੋਂ ਪ੍ਰਸਤਾਵਿਤ ਓਵਰਹਾਲ ਦਾ ਵੱਡਾ ਹਿੱਸਾ ਹੈ। ਪ੍ਰੋਵਿੰਸ ਨੇ ਕਲੇਮ ਕੀਤਾ ਹੈ ਕਿ ਪ੍ਰੀਮੀਅਮ 20% ਤੱਕ ਘਟ ਸਕਦੇ ਹਨ। ਇਸ ਦੀ ਸਾਲਾਨਾ ਐਵਰੇਜ $400 ਹੈ। ICBC ਦਾ ਜੋ ਕਦਮ ਡਰਾਈਵਰਸ ਨੂੰ ਰੀਬੇਟਸ ਮੁਹੱਈਆ ਕਰਵਾਉਣ ਦਾ ਸੀ, ਕਮਿਸ਼ਨ ਨੇ ਉਸ ਨੂੰ ਮਨਜ਼ੂਰ ਕਰ ਲਿਆ ਹੈ। ਮਿਡ ਦਸੰਬਰ ਜਾਨੀ ਮੱਧ ਦਸੰਬਰ ਦੇ ਵਿੱਚ ICBC ਵੱਲੋਂ ਆਪਣੀ ਰੈਵਨਿਊ ਐਪਲੀਕੇਸ਼ਨ ਕਮਿਸ਼ਨ ਨੂੰ ਸੌਂਪੀ ਗਈ। ਅਰਜ਼ੀ ਮਨਜ਼ੂਰ ਕਰਨ ਤੋਂ ਪਹਿਲਾਂ ਇਸ ਨੂੰ ਪਬਲਿਕ ਮਨਜ਼ੂਰੀ ਤੋਂ ਗੁਜ਼ਰਨਾ ਪਵੇਗਾ। ਫਾਈਜ਼ਰ ਵੈਕਸੀਨ ਦੀ ਸਪਲਾਈ ਕੈਨੇਡਾ ਦੇ ਵਿੱਚ ਹੌਲੀ ਹੋ ਗਈ ਹੈ, ਜਾਣੀ ਕਿ ਸਲੋ ਪੈ ਗਈ ਹੈ। ਅਜਿਹੇ ਦੇ ਵਿੱਚ ਕਾਰਨ ਜੋ ਹੈ ਉਹ ਵੀ ਦੱਸਿਆ ਗਿਆ ਹੈ, ਜਾਣਕਾਰੀ ਵੀ ਦੱਸੀ ਗਈ ਹੈ ਇਸ ਦੇ ਨਾਲ ਸੰਬੰਧਿਤ। ਦਰਅਸਲ ਫਾਈਜ਼ਰ ਕੰਪਨੀ ਯੂਰਪੀਅਨ ਜੋ ਮੰਗ ਹੈ ਉਸ ਨੂੰ ਪੂਰਾ ਕਰਨ ਦੇ ਵਿੱਚ ਲੱਗੀ ਹੋਈ ਹੈ, ਜਿਸ ਦੇ ਕਰਕੇ ਜੋ ਬਾਕੀ ਦੇਸ਼ਾਂ ਨੂੰ ਇਸ ਟੀਕੇ ਦੀ ਸਪਲਾਈ ਹੈ ਉਸ ਦੇ ਉੱਪਰ ਪ੍ਰਭਾਵ ਪਿਆ ਹੈ। ਇਸ ਦੇ ਵਿੱਚ ਨਾਮ ਕੈਨੇਡਾ ਦਾ ਵੀ ਸ਼ਾਮਿਲ ਹੈ। ਅਜਿਹੇ ਵਿੱਚ ਜੋ ਇਹ ਕੰਪਨੀ ਵੱਲੋਂ ਕਾਰਨ ਦੱਸਿਆ ਗਿਆ ਹੈ ਤੇ ਨਾਲ ਦੀ ਨਾਲ ਹੁਣ ਤੱਕ ਕੈਨੇਡਾ ਨੂੰ ਕਿੰਨੀਆਂ ਕੋਵਿਡ-19 ਡੋਜ਼ਸ ਮਿਲ ਗਈਆਂ ਹਨ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਪ੍ਰੋਕਿਉਰਮੈਂਟ ਮਿਨਿਸਟਰ ਅਨੀਤਾ ਆਨੰਦ ਨੇ ਕੈਨੇਡਾ ਦੇ ਵਿੱਚ ਵੈਕਸੀਨ ਲੇਟ ਹੋ ਗਈ ਹੈ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ। ਫਾਈਜ਼ਰ ਟੀਕੇ ਦੀ ਕੈਨੇਡਾ ਦੇ ਵਿੱਚ ਸਪਲਾਈ ਨੂੰ ਟੈਂਪਰੇਰੀ ਡਿਲੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਇਸ ਕਰਕੇ ਹੋ ਰਿਹਾ ਹੈ ਕਿਉਂਕਿ ਕੰਪਨੀ ਯੂਰਪੀਅਨ ਮੰਗ ਨੂੰ ਪੂਰਾ ਕਰ ਰਹੀ ਹੈ। ਇਸ ਕਰਕੇ ਇਸ ਦਾ ਅਸਰ ਵੈਕਸੀਨ ਪ੍ਰੋਡਕਸ਼ਨ ਜਾਣੀ ਕਿ ਟੀਕੇ ਨੂੰ ਬਣਾਉਣ ਉੱਪਰ ਪਿਆ ਹੈ, ਜਿਸ ਦਾ ਨਤੀਜਾ ਹੈ ਕਿ ਫਾਈਜ਼ਰ ਆਪਣੀ ਡਿਲੀਵਰੀ ਸਾਰੇ ਦੇਸ਼ਾਂ ਦੇ ਵਿੱਚ ਹੌਲੀ ਕਰ ਰਿਹਾ ਹੈ। ਇਨ੍ਹਾਂ ਦੇਸ਼ਾਂ ਦੇ ਵਿੱਚ ਕੈਨੇਡਾ ਦਾ ਨਾਮ ਵੀ ਸ਼ਾਮਿਲ ਹੈ। ਦੱਸ ਦਈਏ ਕਿ ਹੁਣ ਤੱਕ ਕੈਨੇਡਾ ਨੂੰ 3,80,000 ਤੋਂ ਵੱਧ ਵੈਕਸੀਨ ਡੋਜ਼ਸ ਮਿਲ ਗਈਆਂ ਨੇ। Last evening, in a conversation with representatives from Pfizer Canada, I was informed that due to work to expand its European manufacturing capacity, production of the Pfizer-BioNTech
COVID-19 vaccine will be impacted for a short period. This expansion work means that Pfizer is temporarily reducing deliveries to all countries receiving vaccine manufactured at its European facility, and that includes Canada. Before discussing this further, I wish to be very clear from the outset. This is a temporary delay, and we remain on track to have enough approved vaccines for everyone who wishes to be vaccinated by the end of September 2021. Avant d'en parler plus longuement, Before je going tiens further, à I être want très clair to be very dès le clear début. Ce retard temporaire from the dans les very beginning. livraisons This is a n'a temporary absolument delay aucune and will have no incidence impact d'obtenir suffisamment de vaccins on approuvés obtaining enough pour approved que tout le vaccine monde qui doses le so souhaite that puisse all être those who vacciné wish to be d'ici vaccinated la fin by du the end mois of September de will be septembre. able to get In the doses. fact, Pfizer believes that by the end of March, it will be able to catch up such that we will be on track for the total committed doses for Q1. This is unfortunate. However, such delays and issues are to be expected when global supply chains are stretched well beyond their limits. ਕੈਨੇਡਾ ਦੇ ਪਬਲਿਕ ਹੈਲਥ ਵੱਲੋਂ ਇੱਕ ਚੇਤਾਵਨੀ ਜਾਰੀ ਕੀਤੀ ਗਈ ਹੈ ਜਿੱਥੇ ਉਹਨਾਂ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਵਿਡ-19 ਵਾਇਰਸ ਦਾ ਹੋਰ ਵੀ ਜ਼ਿਆਦਾ ਫੈਲਾਅ ਹੋ ਸਕਦਾ ਹੈ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਹੈ ਕਿ 10 ਦਿਨਾਂ ਦੇ ਅੰਦਰ 2000 ਲੋਕਾਂ ਦੀ ਇਸ ਵਾਇਰਸ ਕਾਰਨ ਜਾਨ ਜਾ ਸਕਦੀ ਹੈ ਜਿਸ ਦੇ ਨਾਲ ਮੌਤਾਂ ਦਾ ਅੰਕੜਾ 20,000 ਤੋਂ ਪਾਰ ਹੋ ਜਾਵੇਗਾ। ਪਬਲਿਕ ਹੈਲਥ ਏਜੰਸੀ ਕੈਨੇਡਾ ਵੱਲੋਂ ਕੋਵਿਡ-19 ਦੇ ਕੈਨੇਡਾ ਦੇ ਵਿੱਚ ਹਾਲਾਤਾਂ ਨੂੰ ਦੇਖਦਿਆਂ ਇੱਕ ਚੇਤਾਵਨੀ ਜਾਰੀ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਵੱਡੇ ਪੱਧਰ ਤੇ ਕਰੋਨਾ ਵਾਇਰਸ ਦਾ ਫੈਲਾਅ ਹੋ ਸਕਦਾ ਹੈ। ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਜੇਕਰ ਲੋਕ ਆਮ ਵਾਂਗ ਹੀ ਲੋਕਾਂ ਨੂੰ ਮਿਲਦੇ ਹਨ ਤਾਂ ਵੀ ਰੋਜ਼ਾਨਾ 15,000 ਮਾਮਲੇ ਆ ਸਕਦੇ ਹਨ। ਇੰਨਾ ਹੀ ਨਹੀਂ, ਇਹ ਵੀ ਖਦਸ਼ਾ ਜਤਾਇਆ ਗਿਆ ਹੈ ਕਿ ਅਗਲੇ 10 ਦਿਨਾਂ ਦੇ ਵਿੱਚ 2,000 ਹੋਰ ਲੋਕਾਂ ਦੀ ਕਰੋਨਾ ਵਾਇਰਸ ਦੇ ਕਾਰਨ ਜਾਨ ਵੀ ਜਾ ਸਕਦੀ ਹੈ ਜਿਸ ਦੇ ਨਾਲ ਮੌਤਾਂ ਦਾ ਅੰਕੜਾ 20,000 ਤੋਂ ਪਾਰ ਕਰ ਜਾਵੇਗਾ। 1 ਲੱਖ ਲੋਕ ਅਗਲੇ ਹਫ਼ਤੇ ਤੱਕ ਵਾਇਰਸ ਦਾ ਸ਼ਿਕਾਰ ਹੋ ਸਕਦੇ ਹਨ। ਇਹ ਚਿੰਤਾ PHAC ਵੱਲੋਂ ਪ੍ਰਗਟ ਕੀਤੀ ਗਈ ਹੈ। ਉਹਨਾਂ ਕਿਹਾ ਕਿ ਹਾਲਾਤਾਂ ਨੂੰ ਸਾਂਭਣ ਦੇ ਲਈ ਸਖਤ ਕਦਮ ਜਲਦ ਚੁੱਕਣ ਦੀ ਜ਼ਰੂਰਤ ਹੈ। ਚੀਫ ਪਬਲਿਕ ਹੈਲਥ ਥੈਰੇਸਾ ਟੈਮ ਨੇ ਵੈਕਸੀਨ ਦੇ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੈ। So we'll provide an update on the national epidemiology and modelling work that informs the ongoing management of COVID-19 in Canada. Currently, there are almost 78,000 active cases in Canada, which is about 5,000 more active cases than a month ago. The total number of cumulative cases is now almost 689,000. Canada continues to monitor for virus variants that may be associated with an increased risk of spread. To date in Canada, there have been 23 cases with the B1117 variant first reported in the United Kingdom and 2 cases with the 501Y.V2 variant first reported in South Africa. So the daily case count continues to far exceed the peak of the first wave, and early signs of leveling off for most of December have been replaced by a sharp rise in cases in late December following the holidays. On average, over 7,600 cases are being reported daily. Unless public health measures are further intensified, we will not be able to sufficiently suppress the current rate of epidemic growth. The ongoing rapid growth of the epidemic in Canada is driven by continuing high incidence in provinces west of the Atlantic region, particularly in Canada's most populous provinces, Ontario and Quebec. Many provinces, including those that had been on a downward trajectory, like BC, Alberta, and Saskatchewan, saw a sharp rise in daily case numbers after the holidays. This is likely due to a combination of people having more contacts over the holidays and somewhat reduced health seeking and testing during those weeks. Before and since the holidays, community-level public health measures have been strengthened across Canada, with some areas showing that early, strong, and consistent public health measures is what works best to slow growth, maintain low levels of activity, or eliminate transmission from an area. However, we have yet to see the kind of widespread and sustained declines in daily case counts that would indicate we are bringing the pandemic under control nationally.
ਕੈਨੇਡਾ ਦੇ ਵੱਖ-ਵੱਖ ਪ੍ਰੋਵਿੰਸਸ ਦੇ ਵਿੱਚ ਕੋਵਿਡ-19 ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਹਨ। ਅਜਿਹੇ ਦੇ ਵਿੱਚ ਸਿਹਤ ਮਾਹਿਰਾਂ ਵਾਸਤੇ ਵੀ ਇਹ ਚਿੰਤਾ ਦਾ ਵਿਸ਼ਾ ਬਣੇ ਹੋਏ ਹਨ। ਇਸ ਖਬਰ ਦੇ ਵਿੱਚ ਜਾਣਕਾਰੀ ਤੁਹਾਨੂੰ ਦਿਆਂਗੇ ਕਿ ਕਿਸ ਪ੍ਰੋਵਿੰਸ ਤੋਂ ਕਿੰਨੇ ਮਾਮਲਿਆਂ ਦੀ ਪੁਸ਼ਟੀ ਹੋਈ ਹੈ। ਨਾਲ ਹੀ ਦੱਸਾਂਗੇ ਕਿ ਕੈਨੇਡਾ ਦੇ ਵਿੱਚ ਇਸ ਸਮੇਂ ਕੋਵਿਡ-19 ਦੀ ਕੀ ਸਥਿਤੀ ਹੈ, ਜਾਣੀ ਕਿ ਕੀ ਹੈ ਕੇਸਿਸ ਓਵਰਵਿਊ। ਓਨਟਾਰੀਓ ਦੇ ਵਿੱਚ 24 ਘੰਟੇ ਦੌਰਾਨ 2998 ਨਵੇਂ ਕਰੋਨਾ ਵਾਇਰਸ ਦੇ ਕੇਸਾਂ ਦੀ ਪੁਸ਼ਟੀ ਹੋਈ ਹੈ। ਟੋਰਾਂਟੋ ਤੋਂ 800, ਪੀਲ ਰੀਜਨ ਤੋਂ 618, ਯਾਰਕ ਰੀਜਨ ਤੋਂ 250, ਵਾਟਰਲੂ ਤੋਂ 161 ਮਾਮਲਿਆਂ ਦੀ ਪੁਸ਼ਟੀ ਹੋਈ ਹੈ। ਹੁਣ ਤੱਕ ਓਨਟਾਰੀਓ ਦੇ ਵਿੱਚ 5999 ਲੋਕਾਂ ਦੀ ਇਸ ਵਾਇਰਸ ਦੇ ਕਾਰਨ ਜਾਨ ਜਾ ਚੁੱਕੀ ਹੈ। 28825 ਦੇ ਕਰੀਬ ਇੱਥੇ ਐਕਟਿਵ ਕੇਸਿਸ ਹਨ। 1,97,194 ਹੁਣ ਤੱਕ ਰਿਕਵਰਡ ਕੇਸਿਸ ਨੇ। ਕਿਊਬੈਕ ਤੋਂ 1918 ਕਰੋਨਾ ਵਾਇਰਸ ਦੇ ਕੇਸ ਸਾਹਮਣੇ ਆਏ ਹਨ ਅਤੇ 61 ਮੌਤਾਂ ਦਰਜ ਕੀਤੀਆਂ ਗਈਆਂ। ਕਿਊਬੈਕ ਦੇ ਵਿੱਚ ਹੁਣ ਤੱਕ 2,38,745 ਮਾਮਲੇ ਸਾਹਮਣੇ ਆ ਚੁੱਕੇ ਹਨ। 2,07,934 ਰਿਕਵਰਡ ਕੇਸਿਸ ਨੇ। ਹਸਪਤਾਲ ਦੇ ਵਿੱਚ ਮਰੀਜ਼ਾਂ ਦੀ ਗਿਣਤੀ 1,496 ਹੈ, ਜਿਨ੍ਹਾਂ ਵਿੱਚੋਂ 231 ਇੰਟੈਂਸਿਵ ਕੇਅਰ ਅਧੀਨ ਹਨ। ਮੈਨੀਟੋਬਾ ਤੋਂ 191 ਮਾਮਲਿਆਂ ਦੀ ਪੁਸ਼ਟੀ ਹੋਈ ਹੈ। ਇਸ ਸਮੇਂ ਹਸਪਤਾਲ ਦੇ ਵਿੱਚ ਮਰੀਜ਼ 284 ਦੇ ਕਰੀਬ ਹਨ, ਜਿਨ੍ਹਾਂ ਚੋਂ 35 ਇੰਟੈਂਸਿਵ ਕੇਅਰ ਅਧੀਨ ਹਨ। ਹੁਣ ਤੱਕ ਕੈਨੇਡਾ ਤੋਂ 6,94,000 ਮਾਮਲੇ ਸਾਹਮਣੇ ਆਏ। 17,707 ਦੇ ਕਰੀਬ ਜਾਨਾਂ ਜਾ ਚੁੱਕੀਆਂ ਹਨ ਤੇ 6 ਲੱਖ ਦੇ ਕਰੀਬ ਇੱਥੇ ਰਿਕਵਰਡ ਕੇਸਿਸ ਹਨ। ਕਿਊਬੈਕ ਦੇ 9 ਡਾਲਰਾਮਾ ਸਟੋਰਾਂ ਨੂੰ ਹੁਣ ਜੁਰਮਾਨਾ ਦੇਣਾ ਪਵੇਗਾ। ਦਰਅਸਲ ਉਹਨਾਂ ਵੱਲੋਂ ਕੋਵਿਡ-19 ਦੇ ਨਿਯਮਾਂ ਦਾ ਉਲੰਘਣ ਕੀਤਾ ਗਿਆ ਹੈ। ਇਸ ਦੀ ਜਾਣਕਾਰੀ ਅਧਿਕਾਰੀਆਂ ਵੱਲੋਂ ਸਾਂਝੀ ਕੀਤੀ ਗਈ ਹੈ। ਉਧਰ ਡਾਲਰਾਮਾ ਸਟੋਰਾਂ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ ਹੈ। ਉਹਨਾਂ ਕਿਹਾ ਹੈ ਕਿ ਉਹਨਾਂ ਨੇ ਕੋਈ ਵੀ ਪ੍ਰੋਟੋਕਾਲ ਨਹੀਂ ਤੋੜਿਆ, ਬਲਕਿ ਉਹ ਹੈਰਾਨ ਤੇ ਪਰੇਸ਼ਾਨ ਹਨ ਜੋ ਉਹਨਾਂ ਦੇ ਉੱਪਰ ਕਦਮ ਚੁੱਕਿਆ ਜਾ ਰਿਹਾ ਹੈ। ਕਿੰਨਾ ਜੁਰਮਾਨਾ ਇਹਨਾਂ ਸਟੋਰਾਂ ਨੂੰ ਲੱਗੇਗਾ, ਇਸ ਦੀ ਜਾਣਕਾਰੀ ਅਜੇ ਨਹੀਂ ਸਾਂਝੀ ਕੀਤੀ ਗਈ। ਇਸ ਦੇ ਨਾਲ ਹੀ ਦੱਸ ਦਈਏ ਕਿ ਨਿਊ ਬਰਨਸਵਿਕ ਵਿੱਚ ਜੋ ਕੋਵਿਡ-19 ਐਕਸਪੋਜ਼ਰ ਹੋਇਆ ਸੀ, ਉਸ ਦੇ ਚੱਲਦਿਆਂ 9 ਡਾਲਰਾਮਾ ਸਟੋਰਾਂ ਨੂੰ ਕੁਝ ਘੰਟਿਆਂ ਦੇ ਲਈ, ਜਾਣੀ ਕਿ 48 ਘੰਟਿਆਂ ਦੇ ਲਈ ਬੰਦ ਵੀ ਕੀਤਾ ਗਿਆ ਸੀ। ਕਿਊਬੈਕ ਦੇ ਵਿੱਚ 9 ਡਾਲਰਾਮਾ ਸਟੋਰਾਂ ਨੂੰ ਜੁਰਮਾਨੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੋਵਿਡ-19 ਦੇ ਨਿਯਮਾਂ ਦਾ ਉਲੰਘਣ ਕਰਨ ਦੇ ਚੱਲਦਿਆਂ ਹੁਣ ਇਹ ਸਟੋਰਾਂ ਨੂੰ ਫਾਈਨ ਦੇਣਾ ਪਵੇਗਾ। ਕਿਊਬੈਕ ਵਰਕਪਲੇਸ ਸੇਫਟੀ ਵੱਲੋਂ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ 11 ਫਾਈਨ ਇਸ਼ੂ ਕੀਤੇ ਗਏ ਨੇ। ਇਸ ਮੌਕੇ CNESST ਨੇ ਇਹ ਨਹੀਂ ਦੱਸਿਆ ਕਿ ਜੁਰਮਾਨੇ ਦੀ ਕਿੰਨੀ ਰਕਮ ਇਹਨਾਂ ਸਟੋਰਾਂ ਨੂੰ ਲਗਾਈ ਗਈ ਹੈ। ਇਹ ਫਾਈਨ $1,752 ਤੋਂ $3,502 ਦੇ ਵਿਚਕਾਰ ਹੋ ਸਕਦਾ ਹੈ। ਮਾਰਚ 13 ਤੋਂ CNESST ਇੰਸਪੈਕਟਰਸ 68 ਡਾਲਰਾਮਾ ਸਟੋਰਾਂ ਦੇ ਵਿੱਚ ਜਾਂਚ ਕਰਨ ਪਹੁੰਚੇ। ਡਾਲਰਾਮਾ ਵੱਲੋਂ ਇਸ ਮੌਕੇ ਆਪਣਾ ਪੱਖ ਰੱਖਿਆ ਗਿਆ। ਉਹਨਾਂ ਕਿਹਾ ਕਿ ਸਟੋਰਾਂ ਵੱਲੋਂ ਕੋਈ ਵੀ ਪ੍ਰੋਟੋਕਾਲ ਨਹੀਂ ਤੋੜਿਆ ਗਿਆ। ਨਾਲ ਹੀ ਉਹਨਾਂ ਕਿਹਾ ਕਿ ਅਸੀਂ ਹੈਰਾਨ ਤੇ ਪਰੇਸ਼ਾਨ ਹਾਂ ਕਿ ਸਾਨੂੰ ਇਸ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ ਹੈ। ਨਾਲ ਹੀ ਦੱਸ ਦਈਏ ਕਿ ਨਿਊ ਬਰਨਸਵਿਕ ਦੇ ਵਿੱਚ ਵੀ 9 ਡਾਲਰਾਮਾ ਸਟੋਰਾਂ ਨੂੰ ਬੰਦ ਕੀਤਾ ਗਿਆ ਹੈ, ਪਰ ਇੱਥੇ ਕੋਵਿਡ-19 ਐਕਸਪੋਜ਼ਰ ਦੇ ਚੱਲਦਿਆਂ ਇੱਕ ਕਦਮ ਚੁੱਕਿਆ ਗਿਆ। 48 ਘੰਟਿਆਂ ਬਾਅਦ ਮੁੜ ਤੋਂ ਇਹਨਾਂ ਸਟੋਰਾਂ ਨੂੰ ਖੋਲ੍ਹਿਆ ਜਾਏਗਾ। ਇਸ ਤੋਂ ਪਹਿਲਾਂ ਚੰਗੀ ਤਰ੍ਹਾਂ ਇੱਥੇ ਸਾਫ਼ ਸਫਾਈ ਕੀਤੀ ਜਾਏਗੀ। ਇਹਨਾਂ ਸਟੋਰਾਂ ਨੂੰ ਸੈਨੀਟਾਈਜ਼ ਕੀਤਾ ਜਾਏਗਾ, ਜਿਸ ਤੋਂ ਬਾਅਦ ਇਹਨਾਂ ਨੂੰ ਮੁੜ ਖੋਲ੍ਹਿਆ ਜਾਵੇਗਾ। ਪਿਛਲੇ ਦਿਨੀ ਅਮਰੀਕਾ ਤੋਂ ਜੋ ਘਟਨਾ ਸਾਹਮਣੇ ਆਈ ਹੈ, ਕੈਪੀਟੋਲ ਬਿਲਡਿੰਗ ਦੇ ਵਿੱਚ ਜਿਸ ਤਰ੍ਹਾਂ ਟਰੰਪ ਸਪੋਰਟਰਸ ਵੱਲੋਂ ਹਿੰਸਾ ਕੀਤੀ ਗਈ, ਅਜਿਹੇ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਇਸ ਮਾਮਲੇ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਦਿੱਤੀ ਗਈ ਹੈ ਕਿ 100 ਤੋਂ ਵੱਧ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਜਿਨ੍ਹਾਂ ਦੀ ਪਹਿਚਾਣ ਹੋਈ ਹੈ। ਇਸ ਦੇ ਉੱਪਰ ਅੱਗੇ ਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ ਤਾਂ ਕਿ ਪਹਿਚਾਣ ਕਰਕੇ ਉਹਨਾਂ ਦੇ ਉੱਪਰ ਵੀ ਜੋ ਬਣਦੀ ਕਾਰਵਾਈ ਹੈ, ਜਾਂਚ ਹੈ, ਉਸ ਨੂੰ ਕੀਤਾ ਜਾਵੇ। ਅਮਰੀਕਾ ਦੇ ਵਿੱਚ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਨ੍ਹਾਂ ਨੇ ਪਿਛਲੇ ਦਿਨੀ ਅਮਰੀਕਾ ਦੇ ਵਿੱਚ ਹੋਈ ਹਿੰਸਾ ਦੀ ਘਟਨਾ ਨੂੰ ਅੰਜਾਮ ਦਿੱਤਾ ਸੀ। ਬੀਤੀ 6 ਜਨਵਰੀ ਨੂੰ ਕੈਪੀਟੋਲ ਬਿਲਡਿੰਗ ਦੇ ਵਿੱਚ ਜੋ ਹਿੰਸਾ ਹੋਈ ਹੈ, ਉਸ ਦੇ ਵਿੱਚ ਹੁਣ 100 ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਮਰੀਕਾ ਦੇ ਮੌਜੂਦਾ ਰਾਸ਼ਟਰਪਤੀ ਡੋਨਲਡ ਟਰੰਪ ਦੇ ਸਪੋਰਟਰਸ ਵੱਲੋਂ ਕੈਪੀਟੋਲ ਹਿੱਲ ਦੇ ਵਿੱਚ ਹੱਲਾ ਬੋਲਿਆ ਗਿਆ ਸੀ। ਕਰੀਬ 4 ਘੰਟੇ ਤੱਕ ਇਹ ਹੁੱਲੜਬਾਜ਼ੀ ਚੱਲੀ ਸੀ, ਜਿਸ ਦੌਰਾਨ ਰੱਜ ਕੇ ਭੰਨਤੋੜ ਕੀਤੀ ਗਈ ਸੀ। ਇਸ ਦੇ ਵਿੱਚ 5 ਲੋਕਾਂ ਦੀ ਮੌਤ ਹੋਈ ਸੀ। ਅਮਰੀਕਾ ਦੇ ਉਪ ਰਾਸ਼ਟਰਪਤੀ ਮਾਈਕ ਪੇਂਸ ਨੇ ਇੱਕ ਬੈਠਕ ਕੀਤੀ, ਜਿਸ ਦੌਰਾਨ FBI ਦੇ ਡਾਇਰੈਕਟਰ ਕ੍ਰਿਸਟੋਫਰ ਰੇ ਨੇ ਦੱਸਿਆ ਕਿ ਅਸੀਂ ਅਤੇ ਸਾਡੀਆਂ ਸਹਿਯੋਗੀ ਏਜੰਸੀਆਂ ਨੇ ਇਸ ਸੰਸਦ ਤੇ ਹਮਲਾ ਕਰਨ ਵਾਲਿਆਂ ਚੋਂ 100 ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਮਾਮਲੇ ਦੇ ਵਿੱਚ ਅਣਗਿਣਤ ਜਾਂਚਾਂ ਚੱਲ ਰਹੀਆਂ ਹਨ। ਇਹ ਵੀ ਦੱਸ ਦਈਏ ਕਿ ਇਸ ਤੋਂ ਪਹਿਲਾਂ FBI ਨੇ ਚੇਤਾਵਨੀ ਜਾਰੀ ਕੀਤੀ ਸੀ ਕਿ ਵਾਸ਼ਿੰਗਟਨ ਦੇ ਦੇਸ਼ ਦੇ 50 ਤੋਂ ਵੱਧ ਸੂਬਿਆਂ ਦੀਆਂ ਰਾਜਧਾਨੀਆਂ ਦੇ ਵਿੱਚ 16 ਤੋਂ 20 ਜਨਵਰੀ ਦੌਰਾਨ ਹਥਿਆਰਬੰਦ ਪ੍ਰਦਰਸ਼ਨ ਜਾਣੀ ਕਿ ਪ੍ਰੋਟੈਸਟ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸੇ ਦੇ ਚੱਲਦਿਆਂ ਵਾਸ਼ਿੰਗਟਨ DC ਦੇ ਵਿੱਚ ਵੀ ਸੁਰੱਖਿਆ ਵਧਾ ਦਿੱਤੀ ਗਈ ਸੀ।
ਸੰਸਦ ਤੇ ਹਮਲਾ ਕਰਨ ਵਾਲੇ ਲੋਕਾਂ ਦੇ ਵਿੱਚ ਕਈ ਸਾਬਕਾ ਫੌਜੀ ਅਤੇ ਪੁਲਿਸ ਅਧਿਕਾਰੀ ਵੀ ਦੱਸੇ ਜਾ ਰਹੇ ਹਨ। ਇਸ ਦੇ ਵਿੱਚ ਘੱਟੋ-ਘੱਟ 21 ਮੌਜੂਦਾ ਅਤੇ ਸਾਬਕਾ ਫੌਜੀਆਂ ਦੀ ਪਹਿਚਾਣ ਕੀਤੀ ਗਈ ਹੈ, ਜਦਕਿ ਕਾਨੂੰਨ ਇਨਫੋਰਸਮੈਂਟ ਏਜੰਸੀ ਇਸ ਤਰ੍ਹਾਂ ਦੇ 1 ਦਰਜਨ ਤੋਂ ਜ਼ਿਆਦਾ ਲੋਕਾਂ ਦੀ ਜਾਂਚ ਕਰ ਰਹੀ ਹੈ। ਅਮਰੀਕਾ ਦੇ ਵਿੱਚ ਕੋਵਿਡ-19 ਦਾ ਇਸ ਸਮੇਂ ਸਭ ਤੋਂ ਜ਼ਿਆਦਾ ਪ੍ਰਭਾਵ ਹੈ। ਅਜਿਹੇ ਦੇ ਵਿੱਚ ਇਹ ਚੁਣੌਤੀ ਭਰਿਆ ਹੈ ਜੋ ਬਾਈਡਨ ਦੇ ਲਈ ਵੀ ਕਿ ਕਿਵੇਂ ਹਾਲਾਤਾਂ ਨੂੰ ਇੱਥੇ ਛੇਤੀ ਕਾਬੂ ਦੇ ਵਿੱਚ ਕਰਨਾ ਹੈ। 20 ਜਨਵਰੀ ਨੂੰ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਦੇ ਤੌਰ ਦੇ ਉੱਪਰ ਜੋ ਬਾਈਡਨ ਸਹੁੰ ਚੁੱਕਣਗੇ, ਪਰ ਇਸ ਤੋਂ ਪਹਿਲਾਂ ਉਹਨਾਂ ਵੱਲੋਂ ਇੱਕ ਰਾਹਤ ਪੈਕੇਜ ਦਾ ਐਲਾਨ ਕੀਤਾ ਗਿਆ ਹੈ। 1.9 ਟ੍ਰਿਲੀਅਨ ਡਾਲਰ ਦਾ ਰਾਹਤ ਪੈਕੇਜ ਹੈ, ਜਿਸ ਦੇ ਵਿੱਚ ਲਾਭ ਉਹਨਾਂ ਨੂੰ ਮਿਲੇਗਾ ਜਿਨ੍ਹਾਂ ਪਰਿਵਾਰਾਂ ਦੇ ਉੱਪਰ ਇਸ ਵਾਇਰਸ ਦਾ ਅਸਰ ਪਿਆ ਹੈ ਤੇ ਨਾਲ ਦੀ ਨਾਲ ਜਿਹੜੇ ਕਾਰੋਬਾਰ ਪ੍ਰਭਾਵਿਤ ਹੋਏ ਹਨ। 20 ਜਨਵਰੀ ਨੂੰ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਦੇ ਤੌਰ ਦੇ ਉੱਪਰ ਜੋ ਬਾਈਡਨ ਸਹੁੰ ਚੁੱਕਣ ਜਾ ਰਹੇ ਹਨ, ਪਰ ਇਸ ਤੋਂ ਪਹਿਲਾਂ ਉਹਨਾਂ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਦਰਅਸਲ ਉਹਨਾਂ ਨੇ 1.9 ਟ੍ਰਿਲੀਅਨ ਡਾਲਰ ਦੇ ਕਰੋਨਾ ਰਾਹਤ ਪੈਕੇਜ ਦਾ ਐਲਾਨ ਕੀਤਾ ਹੈ। ਇਸ ਸਮੇਂ ਅਮਰੀਕਾ ਸਭ ਤੋਂ ਵੱਧ ਕੋਵਿਡ-19 ਵਾਇਰਸ ਦੇ ਨਾਲ ਪ੍ਰਭਾਵਿਤ ਹੈ। ਅਜਿਹੇ ਦੇ ਵਿੱਚ ਜੋ ਬਾਈਡਨ ਦੇ ਲਈ ਵੀ ਇਹ ਚੁਣੌਤੀ ਭਰਿਆ ਹੋਵੇਗਾ ਕਿ ਕਿਸ ਤਰ੍ਹਾਂ ਹਾਲਾਤਾਂ ਨੂੰ ਕਾਬੂ ਦੇ ਵਿੱਚ ਕਰਨਾ ਹੈ। ਪਰ ਦੱਸ ਦਈਏ ਕਿ ਰਾਸ਼ਟਰਪਤੀ ਜੋ ਬਾਈਡਨ ਨੇ ਕਰੋਨਾ ਵੈਕਸੀਨ ਦੇ ਸੰਬੰਧੀ ਰਣਨੀਤੀ ਬਣਾਈ ਹੈ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਜੋ ਬਾਈਡਨ ਨੇ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਕਰੋਨਾ ਮਹਾਮਾਰੀ ਤੋਂ ਰਾਹਤ ਦੇ ਲਈ 1.9 ਟ੍ਰਿਲੀਅਨ ਡਾਲਰ ਦੇ ਪੈਕੇਜ ਦੇ ਬਾਰੇ ਵਿੱਚ ਜਾਣਕਾਰੀ ਦਿੱਤੀ। ਬਾਈਡਨ ਨੇ ਇਸ ਪ੍ਰਪੋਜ਼ਲ ਨੂੰ ਅਮਰੀਕਨ ਰੈਸਕਿਊ ਪਲਾਨ ਦਾ ਨਾਮ ਦਿੱਤਾ ਹੈ। ਕੋਵਿਡ-19 ਦੇ ਨਾਲ ਜਿਹੜੇ ਵੀ ਅਮਰੀਕਨ ਪਰਿਵਾਰਾਂ ਦੇ ਉੱਪਰ ਅਤੇ ਕਾਰੋਬਾਰਾਂ ਦੇ ਉੱਪਰ ਅਸਰ ਪਿਆ ਹੈ, ਇਸ ਰਾਹਤ ਪੈਕੇਜ ਦਾ ਲਾਭ ਉਹਨਾਂ ਨੂੰ ਮਿਲੇਗਾ। ਇਸ ਪੈਕੇਜ ਦੇ ਜ਼ਰੀਏ ਅਮਰੀਕਨਸ ਨੂੰ ਸਿੱਧੇ $1400 ਦੀ ਆਰਥਿਕ ਮਦਦ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਬੇਰੁਜ਼ਗਾਰੀ ਭੱਤਾ ਪ੍ਰਤੀ ਹਫ਼ਤਾ $300 ਤੋਂ ਵਧਾ ਕੇ ਹਰ ਹਫ਼ਤੇ $400 ਕਰ ਦਿੱਤਾ ਗਿਆ ਹੈ। ਹੁਣ ਤੱਕ ਅਮਰੀਕਾ ਦੇ ਵਿੱਚ ਸਭ ਤੋਂ ਵੱਧ ਕੋਵਿਡ-19 ਦੇ ਕਰਕੇ ਮੌਤਾਂ ਪਈਆਂ ਨੇ ਤੇ ਇਸ ਦਾ ਪ੍ਰਭਾਵ ਵੀ ਵੱਖ-ਵੱਖ ਜਗ੍ਹਾ ਦੇ ਉੱਪਰ ਦੇਖਣ ਨੂੰ ਮਿਲ ਰਿਹਾ ਹੈ। ਕੈਨੇਡਾ ਦੇ ਵੱਖ-ਵੱਖ ਪ੍ਰੋਵਿੰਸਸ ਦੇ ਵਿੱਚ ਕੋਵਿਡ-19 ਦੇ ਚੱਲਦਿਆਂ ਸਖਤੀਆਂ ਕੀਤੀਆਂ ਗਈਆਂ ਨੇ। ਅਲਬਰਟਾ ਦੀ ਗੱਲ ਕਰੀਏ ਤਾਂ ਇੱਥੇ ਜੋ ਲਾਕਡਾਊਨ ਲਗਾਇਆ ਗਿਆ ਉਸ ਦੇ ਵਿੱਚ ਹੁਣ ਢਿੱਲ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਦਰਅਸਲ ਸੋਮਵਾਰ ਤੋਂ ਉਹਨਾਂ ਵਪਾਰਕ ਅਦਾਰਿਆਂ ਨੂੰ ਖੋਲ੍ਹਿਆ ਜਾ ਸਕਦਾ ਹੈ ਜਿਨ੍ਹਾਂ ਨੂੰ ਦਸੰਬਰ ਮਹੀਨੇ ਤੋਂ ਬੰਦ ਕੀਤਾ ਗਿਆ ਸੀ। ਇਸ ਦੇ ਨਾਲ ਹੁਣ ਹੋਰ ਵੀ ਢਿੱਲ ਦਿੱਤੀ ਗਈ ਹੈ। ਦਰਅਸਲ ਜੋ ਪ੍ਰੋਵਿੰਸ਼ੀਅਲ ਗਵਰਨਮੈਂਟ ਹੈ ਉਹਨਾਂ ਵੱਲੋਂ ਇਸ ਦੇ ਉੱਪਰ ਵਿਚਾਰ ਵਟਾਂਦਰਾ ਕੀਤਾ ਗਿਆ ਹੈ ਕਿਉਂਕਿ ਜਨਵਰੀ ਦੇ ਵਿੱਚ ਇੱਥੇ ਘੱਟ ਕੋਵਿਡ-19 ਦੇ ਕੇਸਿਸ ਸਾਹਮਣੇ ਆਏ ਨੇ। ਬਾਕੀ ਮਹੀਨਿਆਂ ਦੇ ਮੁਕਾਬਲੇ ਤਾਂ ਉਹਨਾਂ ਨੇ ਫੈਸਲਾ ਕੀਤਾ ਹੈ ਕਿ ਹੁਣ ਲਾਕਡਾਊਨ ਦੇ ਵਿੱਚ ਢਿੱਲ ਦਿੱਤੀ ਜਾਵੇਗੀ। ਕੈਨੇਡਾ ਦੇ ਵੱਖ-ਵੱਖ ਪ੍ਰੋਵਿੰਸਸ ਦੇ ਵਿੱਚ ਕੋਵਿਡ-19 ਦੇ ਚੱਲਦਿਆਂ ਸਖਤ ਪਾਬੰਦੀਆਂ ਲਗਾਈਆਂ ਗਈਆਂ ਨੇ, ਜਿੱਥੇ ਵਪਾਰਕ ਅਦਾਰੇ ਵੀ ਕਾਫੀ ਸਮੇਂ ਤੋਂ ਬੰਦ ਨਜ਼ਰ ਆਏ ਹਨ। ਪਰ ਅਲਬਰਟਾ ਦੇ ਵਿੱਚ ਇੱਕ ਚੰਗੀ ਤੇ ਰਾਹਤ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਕੁਝ ਵਪਾਰਕ ਅਦਾਰਿਆਂ ਨੂੰ ਮੁੜ ਤੋਂ ਖੋਲ੍ਹਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਇਹਨਾਂ ਵਪਾਰਕ ਅਦਾਰਿਆਂ ਨੂੰ 18 ਜਨਵਰੀ ਤੋਂ ਖੋਲ੍ਹਿਆ ਜਾ ਸਕਦਾ ਹੈ। ਅਲਬਰਟਾ ਦੇ ਵਿੱਚ ਲਾਕਡਾਊਨ ਦੌਰਾਨ ਥੋੜੀ ਢਿੱਲ ਦੇਣ ਦੇ ਉੱਪਰ ਵਿਚਾਰ ਕੀਤੀ ਗਈ ਹੈ। ਸੋਮਵਾਰ ਤੋਂ ਕੁਝ ਵਪਾਰਕ ਅਦਾਰੇ ਦਸੰਬਰ ਤੋਂ ਜੋ ਬੰਦ ਪਏ ਸਨ ਉਹਨਾਂ ਨੂੰ ਹੁਣ ਖੋਲ੍ਹਿਆ ਜਾ ਸਕਦਾ ਹੈ। 18 ਜਨਵਰੀ ਤੋਂ ਅਲਬਰਟਾ ਦੇ ਵਿੱਚ ਕੁਝ ਪ੍ਰਾਈਵੇਟ ਅਤੇ ਹੋਰ ਸੁਵਿਧਾਵਾਂ ਲੋਕ ਲੈ ਸਕਣਗੇ, ਪਰ ਇਸ ਤੋਂ ਪਹਿਲਾਂ ਇੱਕ ਅਪਾਇੰਟਮੈਂਟ ਜਾਣੀ ਕਿ ਸਮਾਂ ਲੈਣਾ ਪਵੇਗਾ। ਅਜਿਹਾ ਇਸ ਕਰਕੇ ਤਾਂ ਕਿ ਉਹਨਾਂ ਨੂੰ ਦੁਕਾਨਾਂ ਤੇ ਇੰਤਜ਼ਾਰ ਨਾ ਕਰਨਾ ਪਵੇ। ਇਸ ਤੋਂ ਇਲਾਵਾ ਘਰੋਂ ਬਾਹਰ 10 ਲੋਕ ਇਕੱਠੇ ਹੋ ਸਕਦੇ ਹਨ। ਅੰਤਿਮ ਸੰਸਕਾਰ ਮੌਕੇ 20 ਲੋਕਾਂ ਦੇ ਇਕੱਠ ਦੀ ਇਜਾਜ਼ਤ ਹੋਵੇਗੀ। ਇਸ ਦੌਰਾਨ ਲੋਕਾਂ ਨੂੰ ਫਿਜ਼ੀਕਲ ਡਿਸਟੈਂਸਿੰਗ ਬਣਾ ਕੇ ਰੱਖਣ ਦੀ ਅਪੀਲ ਕੀਤੀ ਗਈ ਹੈ, ਨਾਲ ਹੀ ਮਾਸਕ ਲਗਾਉਣ ਦੇ ਲਈ ਵੀ ਕਿਹਾ ਗਿਆ ਹੈ। ਇਸ ਮੌਕੇ ਤੇ ਅਲਬਰਟਾ ਦੇ ਪ੍ਰੀਮੀਅਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਜਸਟਿਨ ਕੈਨੀ ਨੇ ਕਿਹਾ ਕਿ ਪਿਛਲੇ ਹਫ਼ਤੇ ਤੋਂ ਅਲਬਰਟਾ ਵਾਸੀ ਹਦਾਇਤਾਂ ਦੀ ਪਾਲਣਾ ਕਰ ਰਹੇ ਹਨ ਅਤੇ ਇਸ ਤੋਂ ਉਹ ਕਾਫੀ ਖੁਸ਼ ਵੀ ਨੇ। ਅਲਬਰਟਾ ਦੇ ਮੁੱਖ ਸਿਹਤ ਅਧਿਕਾਰੀ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਜਨਵਰੀ ਦੇ ਵਿੱਚ ਕਰੋਨਾ ਮਾਮਲੇ ਘਟੇ ਹਨ, ਜੋ ਕਿ ਇੱਕ ਚੰਗਾ ਇਸ਼ਾਰਾ ਹੈ। ਉਨ੍ਹਾਂ ਕਿਹਾ ਕਿ ਜਿਵੇਂ ਹੀ ਕਰੋਨਾ ਮਾਮਲੇ ਘਟਦੇ ਜਾਣਗੇ, ਲੋਕਾਂ ਦੇ ਲਈ ਨਿਯਮ ਖਤਮ ਕਰ ਦਿੱਤੇ ਜਾਣਗੇ, ਜਾਣੀ ਕਿ ਹੋਰ ਹੌਲੀ-ਹੌਲੀ ਢਿੱਲ ਦੇਣੀ ਸ਼ੁਰੂ ਕਰ ਦਿੱਤੀ ਜਾਵੇਗੀ। ਅਜਿਹੇ ਬਹੁਤ ਵਾਰ ਮਾਮਲੇ ਸਾਹਮਣੇ ਆਉਂਦੇ ਨੇ ਜਿਸ ਦੇ ਵਿੱਚ ਰਿਸ਼ਤੇ ਤਾਰ-ਤਾਰ ਹੁੰਦੇ ਨੇ। ਅਜਿਹਾ ਇੱਕ ਮਾਮਲਾ ਅਮਰੀਕਾ ਤੋਂ ਵੀ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਨੇ ਆਪਣੀ 14 ਸਾਲ ਦੀ ਧੀ ਨੂੰ ਅਤੇ ਨਾਲ ਹੀ ਸੱਸ ਨੂੰ ਗੋਲੀ ਮਾਰੀ ਹੈ। ਉਸ ਤੋਂ ਬਾਅਦ ਇਸ ਵਿਅਕਤੀ ਨੇ ਖੁਦਕੁਸ਼ੀ ਕਰ ਲਈ। ਪੁਲਿਸ ਨੇ ਇਸ ਦੇ ਨਾਲ ਸਾਰੀ ਸੰਬੰਧਿਤ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈ। ਇਸ ਵਿਅਕਤੀ ਦੇ ਨਾਮ ਨੂੰ ਵੀ ਪਬਲਿਕ ਕੀਤਾ ਗਿਆ ਹੈ, ਜਾਣੀ ਕਿ ਇਸ ਦਾ ਨਾਮ ਵੀ ਜਾਰੀ ਕਰ ਦਿੱਤਾ ਗਿਆ ਹੈ। ਹੋਰ ਵੀ ਜਿਹੜੀ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਦੇਖੋ ਇਸ ਖਬਰ ਦੇ ਰਾਹੀਂ। ਬਹੁਤ ਵਾਰ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਜੋ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੰਦੀਆਂ ਨੇ। ਅਜਿਹਾ ਹੀ ਇੱਕ ਮਾਮਲਾ ਨਿਊਯਾਰਕ ਤੋਂ ਵੀ ਸਾਹਮਣੇ ਆਇਆ ਹੈ, ਜਿੱਥੇ ਪੰਜਾਬੀ ਨੇ ਅਜਿਹਾ ਕਾਰਾ ਕੀਤਾ ਹੈ, ਧੀ ਤੇ ਸੱਸ ਦਾ ਕਤਲ ਕੀਤਾ, ਉਸ ਤੋਂ ਬਾਅਦ ਖੁਦਕੁਸ਼ੀ ਕਰ ਲਈ। ਦਰਅਸਲ ਇਸ ਵਿਅਕਤੀ ਨੇ ਆਪਣੀ 14 ਸਾਲ ਦੀ ਧੀ ਅਤੇ ਬਜ਼ੁਰਗ ਸੱਸ ਨੂੰ ਗੋਲੀ ਮਾਰੀ।
ਕਤਲ ਕਰਨ ਦੇ ਮਗਰੋਂ ਉਸਨੇ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਪੁਲਿਸ ਨੇ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਹੈ। ਜਿਸ ਵਿਅਕਤੀ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਉਸ ਦਾ ਨਾਮ ਭੁਪਿੰਦਰ ਸਿੰਘ ਦੱਸਿਆ ਗਿਆ ਹੈ, ਜਿਸ ਨੇ ਆਪਣੀ ਧੀ ਜਸਲੀਨ ਕੌਰ ਅਤੇ ਸੱਸ ਮਨਜੀਤ ਕੌਰ ਨੂੰ ਗੋਲੀ ਮਾਰੀ। ਪੁਲਿਸ ਨੇ ਇਹ ਵੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹ ਵਿਅਕਤੀ ਅਲਬਾਨੀ ਤੋਂ 19 ਕਿਲੋਮੀਟਰ ਦੂਰ ਦੱਖਣ ਦੇ ਵਿੱਚ ਸ਼ੋਡੈਕ ਕਸਬੇ ਦੇ ਵਿੱਚ ਰਹਿਣ ਵਾਲਾ ਸੀ। ਸ਼ੁਰੂਆਤੀ ਜਾਂਚ ਦੇ ਵਿੱਚ ਪੁਲਿਸ ਨੂੰ ਪਤਾ ਚੱਲਿਆ ਕਿ ਜਸਲੀਨ ਕੌਰ ਅਤੇ ਮਨਜੀਤ ਕੌਰ ਦੋਨਾਂ ਦੀ ਮੌਤ ਗੋਲੀ ਲੱਗਣ ਦੇ ਕਾਰਨ ਹੋਈ ਹੈ। ਇਸ ਦਾ ਕਾਰਨ ਘਰੇਲੂ ਹਿੰਸਾ ਮੰਨਿਆ ਜਾ ਰਿਹਾ ਹੈ। ਇਸ ਮੌਕੇ ਤੇ ਇੱਕ ਹੋਰ ਔਰਤ ਜਿਸ ਦਾ ਨਾਮ ਰਸ਼ਪਾਲ ਕੌਰ ਹੈ, ਉਸ ਦੇ ਹੱਥ ਦੇ ਵਿੱਚ ਵੀ ਗੋਲੀ ਲੱਗੀ ਸੀ, ਪਰ ਉਹ ਬਚ ਨਿਕਲੀ। ਇਸ ਦੇ ਬਾਰੇ ਵਿੱਚ ਪੁਲਿਸ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਰਸ਼ਪਾਲ ਕੌਰ ਦਾ ਅਲਬਾਨੀ ਮੈਡੀਕਲ ਸੈਂਟਰ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਉਹ ਫਿਲਹਾਲ ਖਤਰੇ ਤੋਂ ਬਾਹਰ ਹੈ। ਉਸ ਨੂੰ ਕਿਸੇ ਵੀ ਤਰੀਕੇ ਦਾ ਜਾਨ ਨੂੰ ਖਤਰਾ ਨਹੀਂ ਹੈ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਝਾਤ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਦੇ ਉੱਪਰ। ਕਿਊਬੈਕ ਦੇ ਵਿੱਚ ਬਣ ਰਹੇ ਇਟਲੀ ਵਰਗੇ ਹਾਲਾਤ ਲੈਣਾ ਪਵੇਗਾ ਡਾਕਟਰਾਂ ਨੂੰ ਸਖਤ ਫੈਸਲਾ। ਟਰੂਡੋ ਨੇ ਘੇਰਿਆ ਟਰਾਂਸਪੋਰਟ ਮੰਤਰੀ ਤੇ ਟਿੱਪਣੀਆਂ ਕਰਨ ਵਾਲਾ, ਨਾਲ ਹੀ ਟਰੂਡੋ ਨੇ ਦਿੱਤੀ ਕਰੋਨਾ ਟੀਕੇ ਦੇ ਬਾਰੇ ਵਿੱਚ ਜਾਣਕਾਰੀ। ਬ੍ਰਿਟਿਸ਼ ਕੋਲੰਬੀਆ ਦੇ ਡਰਾਈਵਰਾਂ ਦੇ ਲਈ ਖੁਸ਼ਖਬਰੀ, ਘਟ ਜਾਵੇਗੀ ਇੰਸ਼ੋਰੈਂਸ ਫੀਸ। ਕਿਊਬੈਕ ਦੇ $9 ਨੂੰ ਲੱਗੇਗਾ ਜੁਰਮਾਨਾ, ਕਰੋਨਾ ਨਿਯਮਾਂ ਦਾ ਉਲੰਘਣ ਕਰਨ ਦਾ ਹੈ ਦੋਸ਼। ਕੈਨੇਡਾ ਦੇ ਵਿੱਚ ਟੀਕੇ ਦੀ ਸਪਲਾਈ ਹੋਈ ਸਲੋ, ਕੰਪਨੀ ਨੇ ਦੱਸਿਆ ਕਾਰਨ। ਕੈਨੇਡਾ ਦੇ ਵਿੱਚ 10 ਦਿਨਾਂ ਅੰਦਰ ਜਾ ਸਕਦੀਆਂ ਨੇ 2000 ਜਾਨਾਂ, ਕਰੋਨਾ ਬਾਰੇ ਪਬਲਿਕ ਹੈਲਥ ਨੇ ਜਤਾਈ ਚਿੰਤਾ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਪੰਨੂ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ ਟੀਵੀ ਪੰਜਾਬ।